ਉਹ ਕਹਿੰਦਾ ਵੀ ਇਹ ਪੈਸੇ ਮੰਗਦੇ ਆ, ਪੈਸਿਆਂ ਦੀ ਹੀਰ ਫੇਰ ਕਰਦੇ, ਉਹਦੇ ਸੰਬੰਧੀ ਤੁਹਾਡਾ ਕੀ ਹੈ? ਪਹਿਲਾਂ ਤਾਂ ਤੁਸੀਂ ਆਹ ਵੀਡੀਓ ਦਾ ਕਲਿੱਪ ਤੁਸੀਂ ਦੇਖ ਹੀ ਲਿਆਉਣਾ ਵੀ ਇਹ ਵੀਡੀਓ 'ਚ ਕੌਣ ਹੈ, ਕੌਣ ਨਹੀਂ, ਇਹਨੂੰ ਕੌਣ ਨਹੀਂ ਜਾਣਦਾ ਇਸ ਮਤਲਬ ਮੈਡਮ ਨੂੰ ਕੌਣ ਨਹੀਂ ਜਾਂਦਾ, ਟੀਚਰ ਨੂੰ ਕੌਣ ਨਹੀਂ ਜਾਂਦਾ, ਏਕੇ ਦੇ ਨਾਲ ਆ ਉਹਦਾ ਵੀ ਕਲਿੱਪ ਤੁਸੀਂ ਵੇਖ ਲਓ ਅਤੇ ਫਿਰ ਆਪਾਂ ਇਸ 'ਤੇ ਥੋੜ੍ਹੀ ਚਰਚਾ ਕਰਨੀ ਹੈ, ਵੀਡੀਓ ਤੋਂ ਬਣੇ ਰਿਹਾ ਜੀ। ਕਿਤੇ ਨਹੀਂ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾਵੇਂ ਕਿਤੇ ਕਿਤੇ। ਹੁਣ ਤੁਸੀਂ ਦੋਨਾਂ ਜਣਿਆਂ ਦਾ ਕਲਿੱਪ ਤੁਸੀਂ ਦੇਖ ਲਿਆ ਬਈ ਉਹ ਆਪਾਂ ਨੂੰ ਕੀ ਲੈਣਾ ਦੇਣਾ, ਵੀ ਉਹਨੇ ਉਹਨੂੰ ਕਿਤਾਬਾਂ ਦਿੱਤੀਆਂ ਜਾਂ ਨਹੀਂ, ਕੁਛ ਵੀ ਕੀਤਾ ਵੀ ਉਹਦੀ ਲਾਈਫ 'ਚ ਜੋ ਵੀ ਚੱਲਦਾ ਸੀ। ਪਰ ਤੁਸੀਂ ਇਹ ਵੇਖੋ, ਮੈਂ ਵੀਡੀਓ ਪਾਉਣਾ ਯੂਟਿਊਬ 'ਤੇ, ਮੈਂ ਫੇਸਬੁੱਕ 'ਤੇ ਵੀਡੀਓ ਪਾਉਣਾ, ਵਿਊ ਆਉਂਦੀ ਆ 100, 50, 100, 50 ਜਾਂ 500 ਆਉਂਦੀ ਆ, ਕਿਤੇ 2-4 ਹਜ਼ਾਰ ਚਲੇ ਵੀ ਜਾਂਦੀ ਹੈ ਵੀਡੀਓ ਦੀ ਵਿਊ, ਅਤੇ ਇਹਨਾਂ ਦੀ ਤੁਸੀਂ ਵਿਊ ਵੇਖਿਓ। ਹੁਣ ਤੁਹਾਨੂੰ ਇੱਕ ਇਹਨਾਂ ਦਾ ਹੋਰ ਕਲਿੱਪ ਵਿਖਾਉਣੇ ਆ, ਹਜ਼ਾਰਾਂ ਮੂਈ ਲਾਈਕ ਨੇ, ਸ਼ੇਅਰ ਨੇ, ਵੀਡੀਓ ਨੂੰ ਪਤਾ ਹੀ ਨਹੀਂ ਕਿੰਨਾ ਕਿੰਨਾ ਕੁਛ ਕਰਿਆ ਪਿਆ। ਇੱਕ ਕਲਿੱਪ ਹੋਰ ਤੁਸੀਂ ਵੇਖੋ, ਚੱਲ ਦੋ ਆ ਜਾਓ, ਤੁਹਾਨੂੰ ਹੁਣ ਕਲਿੱਪ ਤੇ ਲੈ ਕੇ ਚੱਲਦੇ, ਇਸ ਤੋਂ ਬਾਅਦ ਤੁਹਾਨੂੰ ਹੋਰ ਕੁਛ ਗੱਲਾਂ ਦੱਸਦੇ ਆ। ਮੈਂ ਉਹਨਾਂ ਨੂੰ ਮਤਲਬ ਕਿਸੇ ਨੂੰ ਕਿਹਾ ਹੋਵੇ ਜੀ ਬੱਚਿਆਂ ਦੀ ਮਦਦ ਕਰੋ ਜਾਂ ਆ ਕੇ ਇੱਥੇ ਮਦਦ ਕਰੋ, ਜਾਂ ਕਿਸੇ ਕੋਲ ਏਦਾਂ ਦੀ ਕੋਈ ਫੋਨ ਰਿਕਾਰਡਿੰਗ ਨਹੀਂ ਆ ਜਾਂ ਕੋਈ ਏਦਾਂ ਦਾ ਕੋਈ ਮੈਸੇਜ ਨਹੀਂ ਆ ਜਿਹਦੇ ਵਿੱਚ ਮੈਂ ਉਹਨਾਂ ਨੂੰ। ਜਿਵੇਂ ਤੁਸੀਂ ਹੁਣ ਸਾਰੇ ਕਲਿੱਪ ਤਾਂ ਵੇਖ ਹੀ ਲਏ ਅਤੇ ਆਹ ਵੀ ਫੋਟੋ ਵੇਖ ਲਓ, ਅਤੇ ਪਹਿਲੀ ਗੱਲ ਆਪਾਂ ਇਹਨਾਂ ਨੂੰ ਕੋਈ ਰੋਸਟ ਨਹੀਂ ਕਰਦੇ ਜੀ, ਅਤੇ ਇਹਨਾਂ 'ਤੇ ਆ ਮੇਰੀ ਪਹਿਲੀ ਵੀਡੀਓ ਅਤੇ ਆਖਰੀ ਵੀਡੀਓ। ਆਪਾਂ ਸਿਰਫ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਚੰਗੇ ਲੋਕਾਂ ਦੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਅਤੇ ਕਮੈਂਟ ਕਰੋ। ਆਪਾਂ ਕਹਿੰਦੇ ਹਾਂ ਇੰਦੀ ਜਸਵਾਲ ਵੀਡੀਓ ਬਣਾਉਂਦਾ, ਠੀਕ ਹੈ, ਬਹੁਤ ਵਧੀਆ ਬਣਾਉਂਦਾ, ਆਪਾਂ ਇਹੀ ਆਖਾਂਗੇ। ਜਾਂ ਕਿਤੇ ਹੋ ਵੀ ਜਾਂਦਾ ਵੀ ਕੋਈ ਇਹੋ ਜਿਹਾ ਵੀ ਪੈ ਜਾਵੇ ਕੰਟੈਂਟ ਕ੍ਰੀਏਟਰ ਨਹੀਂ ਪਾਉਣਾ ਪੈਂਦਾ, ਉਹ ਵੀ ਪੈ ਜਾਂਦਾ। ਤੁਸੀਂ ਇਹੋ ਜਿਹੇ ਲੋਕਾਂ ਨੂੰ ਜਿੱਦਾਂ ਦਾ ਮੈਂ ਇੰਸਟਾਗ੍ਰਾਮ ਖੋਲਿਆ, ਜਿੱਦਾਂ ਦੀ ਇਹਨਾਂ ਦੀ ਵੀਡੀਓ ਹੋਈ, ਸਾਰੀਆਂ ਇਹਨਾਂ ਦੀਆਂ ਵੀਡੀਓ ਇੰਸਟਾਗ੍ਰਾਮ ਖੋਲੋ, ਫੇਸਬੁੱਕ ਖੋਲੋ, ਯੂਟਿਊਬ ਖੋਲੋ, ਇਹਨਾਂ 'ਤੇ ਚਰਚੇ ਹੋ ਜਾਂਦੇ ਨੇ। ਕਿਉਂ? ਦੂਜੇ ਕੋਈ ਵੀਡੀਓ ਨਹੀਂ ਪਾਉਂਦਾ, ਵੀ ਜੇ ਵੀਡੀਓ ਪਾਉਂਦਾ ਉਹਨਾਂ ਦੀ ਕੋਈ ਸ਼ੇਅਰ ਨਹੀਂ ਕਰਦਾ। ਜਿਹੜੇ ਚੰਗੇ ਲੋਕ ਨੇ, ਜੇ ਕੋਈ ਚੰਗੀ ਵੀਡੀਓ ਬਣਾ ਕੇ ਪਾਉਂਦਾ, ਕਿਸੇ ਨੂੰ ਨੌਲੇਜ ਦਿੰਦਾ, ਉਹਨਾਂ ਦੀ ਕੋਈ ਵੀਡੀਓ ਸ਼ੇਅਰ ਨਹੀਂ ਹੁੰਦੀ। ਇੱਥੇ ਵਾਧੂ ਪਾਉਂਦੇ ਨੇ, ਸ਼ੌਂਕੀ ਸੰਦਾ ਸਰਦਾਰ ਪਾਉਂਦਾ, ਕ੍ਰੋਪ ਇਨਫੋਰਮੇਸ਼ਨ ਪਾਉਂਦਾ, ਬਥੇਰੇ ਚੈਨਲ ਜਿਨ੍ਹਾਂ ਨੂੰ ਮੈਂ ਫੋਲੋ ਕਰਦਾ, ਉਹਨਾਂ ਦੀ ਤਾਂ ਵੀਡੀਓ ਨਹੀਂ ਮੈਂ ਇੰਨੀ ਵੇਖੀ ਵੀ ਇੰਨੀ ਚਰਚਾ 'ਚ ਹੋਵੇ ਕਦੇ। ਇਹਨਾਂ 'ਚ ਤਾਂ ਰਾਤੋਂ ਦਿਨ 'ਚ ਸਟਾਰ ਹੀ ਬਣਾ ਤਾ ਇਹਨਾਂ ਨੂੰ, ਯੂਟਿਊਬ ਦਾ, ਫੇਸਬੁੱਕ ਦਾ, ਇੰਸਟਾਗ੍ਰਾਮ 'ਤੇ ਤਾਂ ਪਤਾ ਹੀ ਨਹੀਂ ਵੀ ਰੀਲਸ 'ਤੇ ਕਿੰਨੇ ਲਾਈਕ ਹੋਣਗੇ, ਮਿਲੀਅਨ 'ਚ ਵਿਊ ਨੇ ਇਹਨਾਂ ਦੇ। ਜਿਹੜੀ ਚੰਗਾ ਕੋਈ ਵੀਡੀਓ ਉਹ ਕੋਈ ਸ਼ੇਅਰ ਨਹੀਂ ਕਰਦਾ, ਅਤੇ ਮੇਰਾ ਤਾਂ ਇਹੀ ਸੰਦੇਸ਼ ਆ ਵੀ ਚੰਗੀਆਂ ਵੀਡੀਓ ਨੂੰ ਸ਼ੇਅਰ ਕਰੋ, ਅਤੇ ਇਹੋ ਜਿਹੀਆਂ ਵੀਡੀਓ ਨੂੰ ਡਿਸਲਾਈਕ ਤਾਂ ਚਲੋ ਨਹੀਂ ਕਰਨਾ, ਲਾਈਕ ਨਾ ਕਰੋ ਵੀ, ਚੰਗੀਆਂ ਵੀਡੀਓ ਨੂੰ ਤਾਂ ਸ਼ੇਅਰ ਕਰ ਦਿਓ ਤੁਸੀਂ, ਮਾੜੀਆਂ ਨੂੰ ਤਾਂ ਚਲੋ ਕਰ ਹੀ ਦਿੰਦੇ ਜੇ। ਮੈਨੂੰ ਖੁਦ ਨੂੰ ਹੋ ਗਿਆ, ਮਿਲਣ ਦਾ 2 ਸਾਲ ਦੇ ਕਰੀਬ ਹੋ ਗਿਆ ਮੈਨੂੰ ਵਰਕ ਕਰਦੇ ਨੂੰ ਚੈਨਲ 'ਤੇ, ਕੋਈ ਵੀਡੀਓ ਨੂੰ ਕੋਈ ਸ਼ੇਅਰ ਨਹੀਂ ਕਰਦਾ। ਜਿਹੜੇ ਸ਼ੇਅਰ ਕਰਦੇ ਮੈਂ ਉਹਨਾਂ ਨੂੰ ਕਹਿੰਦਾ ਵੀ ਦਿਲ ਧੰਨਵਾਦ ਆਪਣਾ, ਵੀ ਬਹੁਤ ਜਾਣੇ ਹੁਣ ਵੀ ਮੈਨੂੰ ਕਰਦੇ ਕੁਛ ਫੋਲੋ, ਮੈਂ ਕਹਿੰਦਾ ਜਿਨ੍ਹਾਂ ਨੂੰ ਮੈਂ ਡੇਲੀ, ਮੈਨੂੰ ਪਤਾ ਲੱਗਦਾ ਵੀ ਆ ਮੇਰੇ ਰੈਗੂਲਰ ਵਿਊਅਰ ਨੇ, ਯੂਟਿਊਬ 'ਤੇ ਵੀ ਪਤਾ ਲੱਗਦਾ, ਫੇਸਬੁੱਕ 'ਤੇ ਵੀ ਪਤਾ ਲੱਗਦਾ, ਅਤੇ ਇਹਨਾਂ ਦੀ ਚੜ੍ਹਾਈ ਰਾਤੋਂ ਦਿਨ 'ਚ ਇਹਨਾਂ ਨੂੰ ਸਟਾਰ ਹੀ ਬਣਾ ਤਾ ਲੋਕਾਂ ਨੇ। ਕਿਉਂ? ਲੋਕਾਂ ਨੂੰ ਪਤਾ ਨਹੀਂ ਵੀ ਇਹੋ ਜਿਹੀ ਵੀਡੀਓ ਸ਼ੇਅਰ ਕਰਕੇ ਕੀ ਮਿਲਦਾ ਕੀ ਨਹੀਂ ਮਿਲਦਾ। ਮੈਂ ਫਿਰ ਵੀ ਇੱਕ ਗੱਲ ਕਹਿੰਦਾ ਵੀ ਜਿਹੜੇ ਚੰਗੇ ਲੋਕ ਨੇ ਉਹਨਾਂ ਦੀ ਵੀਡੀਓ ਸ਼ੇਅਰ ਕਰਦਿਆ ਕਰੋ, ਕੁਛ ਨਹੀਂ ਜਾਂਦਾ। ਇੰਨੇ ਕਿੰਨੇ ਕੁ ਵੀ ਅਗਲੇ ਪੈਸੇ ਕਮਾ ਰਹੇ ਨੇ, ਜਿਹੜੇ ਮਿਹਨਤ ਕਰਦੇ ਉਹਨਾਂ ਵੱਲ ਵੀ ਵੇਖੋ, ਅਤੇ ਇਹਨਾਂ ਨੂੰ ਰਾਤੋਂ ਦਿਨ 'ਚ ਤੁਸੀਂ ਸਟਾਰ ਬਣਾ ਤਾ, ਹੋਰ ਵੀ ਕਿਸੇ ਨੂੰ ਬਣਾ ਦਿਉ। ਜਾਂ ਆਪਾਂ ਆਪਦੀ ਗੱਲ ਨਹੀਂ ਕਰਦੇ ਐਟ ਅ ਟਾਈਮ, ਬਹੁਤ ਜਾਣੇ ਬੈਠੇ ਜੀ ਜਿਹੜੀ ਚੰਗੀ ਨੌਲੇਜ ਪ੍ਰੋਵਾਈਡ ਕਰਦੇ ਨੇ, ਉਹਨਾਂ ਦੀ ਵੀਡੀਓ ਵੀ ਕੋਈ 100-50 ਵਿਊ ਜਾਂਦੀ, ਕੋਈ ਜ਼ਿਆਦਾ ਹੀ ਨਹੀਂ ਜਾਂਦੀ, ਮੈਂ ਇਹ ਕਹਿੰਦਾ। ਅਤੇ ਇੰਸਟਾਗ੍ਰਾਮ 'ਤੇ ਚਲੋ ਕਈ ਐਡੀ ਪਰਫੈਕਟ ਰੀਲ ਬਣਾਉਂਦੇ ਨੇ ਆਪਦੇ 'ਤੇ ਬਣਾਉਂਦੇ ਨੇ, ਨਾਲੇ ਕੋਈ ਚੰਗਾ ਗਾਣਾ ਲਾਉਂਦੇ ਨੇ, ਉਹਨਾਂ ਦੀ ਕੋਈ ਸ਼ੇਅਰ ਨਹੀਂ ਹੁੰਦੀ। ਅਤੇ ਜਿਹੜੇ ਇਹੋ ਜਿਹੇ ਹੁੰਦੇ ਨੇ ਉਹਨਾਂ ਦੇ ਸ਼ੇਅਰ ਅਤੇ ਆਪਾਂ ਕਹੀਏ ਵੀ ਵਿਊ ਕਮੈਂਟ ਲੱਖਾਂ ਆਉਂਦੇ ਨੇ। ਥੋੜ੍ਹੇ ਦਿਨ ਉਹਨਾਂ ਨੂੰ ਇਹਨਾਂ ਨੇ ਆ ਜਾਣਾ ਚੈਨਲਾਂ 'ਤੇ, ਇਹਨਾਂ ਦੀਆਂ ਮੂਵੀਆਂ ਆਉਣੀਆਂ ਕਰਨੀਆਂ ਨੇ, ਅਤੇ ਇਹਨਾਂ ਦੀ ਤੁਸੀਂ ਫਿਲਮਾਂ ਵੇਖਿਆ ਕਰੋਗੇ। ਬਾਕੀ ਆਪਾਂ ਤਾਂ ਇਹੀ ਕਹਿੰਦੇ ਹਾਂ ਵੀਡੀਓ ਨੂੰ ਵੱਧ ਤੋਂ ਵੱਧ ਜਿਨ੍ਹਾਂ ਦੀ ਇਨਫੋਰਮੇਟਿਵ ਲੱਗਦੀ ਹੈ ਵੀਡੀਓ ਉਹਨਾਂ ਦੀ ਸ਼ੇਅਰ ਕਰ ਦਿਆ ਕਰੋ, ਵੀ ਜਿਨ੍ਹਾਂ ਦੀ ਨਾ ਲੱਗੇ ਉਹਨਾਂ ਦੀ ਨਾ ਕਰੋ ਤੁਸੀਂ। ਇਹ ਨਹੀਂ ਗਾ ਜ਼ਰੂਰੀ ਮਾੜੀ ਵੀਡੀਓ ਨੂੰ ਤੁਸੀਂ ਸ਼ੇਅਰ ਕਰਦੇ ਜੇ, ਕਿਉਂਕਿ ਇੱਥੇ ਹੁਣ ਇੰਸਟਾਗ੍ਰਾਮ 'ਤੇ ਤੁਹਾਨੂੰ ਕੁਛ ਹੋਰ ਰੀਲਾਂ ਵੀ ਵਿਖਾ ਦਾਂਗੇ ਅਗਲੀ ਵਾਰੀ, ਅਗਲੀ ਵੀਡੀਓ 'ਚ ਵੀ ਕੀ ਚੱਲਦਾ ਪਿਆ। ਹਮੇਸ਼ਾ ਗਾਂਧੀ ਤੁਰਿਆ ਆਉਂਦਾ, ਗਾਂਧੀ ਪਾਉਂਦੇ ਨੇ ਇੰਸਟਾਗ੍ਰਾਮ 'ਤੇ ਸਾਰੇ ਆ ਕੇ, ਜਿੱਦਾਂ ਤੋਂ ਖੋਲ੍ਹ ਲਓ ਪਤਾ ਨਹੀਂ ਵੀ ਕੀ ਆ ਜਾਣਾ ਰੀਲ ਅੱਗੇ। ਅਤੇ ਆਪਾਂ ਤਾਂ ਹੁਣ ਇੰਸਟਾਗ੍ਰਾਮ ਖੋਲ੍ਹਣੋ ਹੀ ਬੰਦ ਕਰਤਾ, ਹੁਣ ਵੀ ਚਲਾਉਣੋ ਹੀ ਬੰਦ ਕਰਤਾ, ਇਸ ਲਈ ਥੋੜ੍ਹਾ ਜਿਹਾ ਫੋਕਸ ਰੱਖੋ ਵੀ ਚੰਗੇ ਕੰਮ ਵੀ ਕਰਨੇ ਆਪਾਂ, ਚੰਗੇ ਬਣ ਕੇ ਰਹਿਣਾ, ਬਣ ਕੇ ਕਿ ਚੰਗੇ ਹੀ ਰਹਿਣਾ ਆਪਾਂ। ਅਤੇ ਵੀਡੀਓ ਨੂੰ ਇਹੋ ਜਿਹੀਆਂ ਵੀਡੀਓ ਨੂੰ ਨਾ ਸ਼ੇਅਰ ਕਰਿਆ ਕਰੋ, ਮੇਰਾ ਤਾਂ ਇਹੀ ਕਹਿਣਾ। ਜਿਹੜੇ ਮੇਰੇ ਰੈਗੂਲਰ ਵਿਊ ਨੇ ਉਹ ਹੁਣ ਵੀ ਵੇਖਣਗੇ, ਅਗਾਂਹ ਵੀ ਵੇਖਣਗੇ।